स्वागत है साडे यूट्यूब चैनल दे विच जिहदा नाम तुहानूं सारिआं नूं पता आ गगन लाली ऑफिशियल यूट्यूब चैनल। सो व्लॉग दी करती आपां स्टार्टिंग। निकल गया घरों उधर जाना है अज एक्टिव लैन पर वह काम थोड़ा लेट हो गया। हूँ बज गए 3-2 बजे असं सुते उठे हैं तो सू फोन आ गया पापा का। तो पापा ने दफ्तर जाना पैन दिया जरूरी काम किसी करके। हम पहले उधर जाने उधरों वापस आवेंगे फिर गड्डी घर लावे फिर एक्टिवा क्डा फिर एक्टिवा क्ड के तो फिर असं जावे एजेंसी के एक्टिवा लैन लै आवे अज ही। पर थोड़ा जहा पापा वालों फोन आ गया ता जरूरी काम जाना पैन दिया यार। मैं गड्डी चलाना इन्ना गुस्सा चढ़ता गड्डी चलाना मैं मसा पसंद रश होना अगे हजे रश हो ही जाना अगे ज्योति चौक बहुत ज्यादा रश होना अज ते। पर फिर भी जान डे हैं ते इधरों आके फिर घरे जावे घरे गड्डी लावे फिर एक्टिवा कढ़ा पुरानी वाली ठीक है तो फिर लेके जावे और सेल करके नवी एक्टिवा ले आवेंगे। सो व्लॉग दे नाल बने रहो पापा नूं गिफ्ट देना आपां फिर शायद आपां निकल जाना एस पी वल शायद पक्का नहीं पता शायद शायद निकल जाना शायद ते मतलब खराब जी लाइटा लाई जलंधर डिस्क्रिप्शन अपने दूजे चैनल का लिंक दिता हुआ वा गगन लाली म्यूजिक। सो जिन्हें जिन्हें हजे तक चैनल सबसक्राइब नहीं किया सारे जने जाके चैनल सबसक्राइब करो। और काले इलम के 2 वर्जन अपलोड किए हैं पहला तो दूजा। सो जिन्हें हजे तक नहीं सुनिया वो वीडियो जाके काले इलम सुनो उन्होंने व्यू दो कि अपना मोनेटाइज हो जाए सीधा जान दवा कि मोड़ लवान जलंधर शहर से लग गया दुकाना। बाकी जिन्हें जिन्हें अजे तक चैनल नहीं सबसक्राइब किया गगन लाली म्यूजिक जाके सबसक्राइब करो। 11,000 सबसक्राइबर हो गया 60,000 व्यू हो गया 80-90,000 व्यू लख व्यू कर दो ठीक है 80-90,000 व्यू कर दो कि चैनल मोनेटाइज हो जाए एडसेंस की लैटर आ जाए तो फिर सबसक्राइबर 20,000 कर दो ते बाकी फिर लग जाने 10-15 मिनट और घंटा ही ला देना एक्टिवा एक्टिवा इधर सारिया तैयारी खड़ी है अपनी पानी लगा दो भाई बस देख रहे कितना टाइम लगता है प्रीमियम जो और तो नहीं लगती है ऐवे गंदी है ना रंग बिरंगी जी तो दस ना 2 लाख का नुकसान भी हो लगे होने आहो भरा फोन सुट लिया सड़क के बीच एक्टिवा तो लड़ी है ना फोन सुट लिया सड़क के चलो जाके घर दिखाने तुम्हें अपनी एक्टिवा हो गई रेडी सीट कवर मैट शीशे एक्सेसरी सारी लग गई इनू मैनेजर चेक कर रहे हैं क्योंकि प्रॉब्लम तो नहीं है फोन की सैटिंग सेंसर का स्टैंड लगना बस फिर डन टोरे उत्ते लाली भावे बैट बलिए मुंडा भी नहीं राजी क्यों टच नहीं वच गुणे वच गुणे वच नहीं चलो चलिए फिर कट दे इतों
ਬੇਸ ਨਾ ਦੇ ਦੀ ਸਾਰੀਆਂ ਟੁੱਟ ਦੇਣੀਆਂ ਤੂੰ ਹਾਏ ਅੱਛਾ ਇੱਥੇ ਕੀ ਜਾਣਾ ਹੈ ਮੈਂ ਬੜੀ ਬੜੀ ਦੂਰ ਚੱਲੀ ਤੇ ਲੱਗ ਗਈ ਰੋਜ਼ ਜਿਹੜਾ ਸਮਾਨ ਵਿੱਚ ਚਲਾ ਕੱਢ ਰਿਹਾ ਇਹਨੂੰ ਨਵੀਂ ਜਰਾ ਦੀਆ ਯਾਰ ਐਕਟਿਵਾ ਨੂੰ ਬਾਏ ਬਾਏ ਐਕਟਿਵਾ ਆਪਣੀ ਮਿਲ ਗਈ ਆ ਤੋ ਤੇਲ ਪਾਉਂਦੇ ਆ ਤੇ ਫਿਰ ਚਲੋ ਧਿਆਨ ਨਾ ਚਲਾਈ ਕੰਮ ਹੋਏ ਨਾ ਕਰਦੀ ਚਲੋ ਬਾਪੂ ਤੇਰਾ ਉੱਥੇ ਹੀ ਆ ਮਕਸੂਦੀ ਦਾ ਪੌੜਾ ਆ ਗਿਆ ਮਕਸੂਦਾ ਦਾ ਤੇ ਪਾਪਾ ਵੀ ਬਸ ਮੇਰੇ ਖਿਆਲ ਆ ਹੀ ਗਏ ਹੋਣੇ ਸਾਢੇ ਛੇ ਸਾਢੇ ਪੰਜ ਹੋ ਗਏ ਵੇਖਣਾ ਹੁੰਦਾ ਹਾਲ ਚੱਲੇ ਆ ਪਹੁੰਚ ਗਏ ਮਕਸੂਦਾ ਪੁੱਲ ਤੇ ਲੱਖ ਦੀ ਐਕਟਿਵ ਲਾਈ ਤੂੰ ਆਹ ਡੱਬਾ ਤਾਂ ਲੈ ਮੈਨੂੰ ਯਾਦ ਹੈ ਮੈਂ ਆਹ ਡੱਬੇ ਮੈਂ ਕਦੋਂ ਲੈ ਕੇ ਆਇਆ ਸੀ ਓਏ ਆਹ ਮੇਰੇ ਡੱਬੇ ਹਾਂ ਆਹੀ ਸੀਗੇ ਨਹੀਂ ਨਹੀਂ ਜਦੋਂ ਬਾਅਦ ਚ ਜਦੋਂ ਕੋਸ਼ਿਸ਼ ਹਾਂ ਡੱਬੇ ਥੋੜ ਗਏ ਮੈਂ ਹੀ ਲੈ ਕੇ ਜਾਂਦਾ ਰਿਹਾ ਮੈਨੂੰ ਪਤਾ ਨਾ ਆ ਗਏ ਸੀ ਘਰੇ ਤੇ ਪਾਪਾ ਅੱਜ ਥੋੜਾ ਲੇਟ ਆਉਣੇ ਆ ਲਾਉਣੇ ਆ ਪਾਪਾ ਨੇ ਥੋੜਾ ਲੇਟ ਆਉਣਾ ਸੀ ਡਿਊਟੀ ਤੋਂ ਅੱਜ ਦੀਵਾਲੀ ਕਰਕੇ ਥੋੜਾ ਲੇਟ ਹੋ ਗਏ ਤਾਂ ਕਰਕੇ ਪਾਪਾ ਹਜੇ ਆਏ ਅਖਬਾਰ ਚ ਵੀ ਆਇਆ ਸੀਗਾ ਠੀਕ ਉੱਥੇ ਚੋਰੀ ਹੋਈ ਸੀ ਬਿਜਲੀ ਘਰ ਤੇ ਪਾਪਾ ਅੱਜ ਆਏ ਨੀ ਹਜੇ ਤੱਕ ਤੇ ਆ ਜਾਂਦੇ ਫਿਰ ਉਹਨਾਂ ਨੂੰ ਫਿਰ ਜਦੋਂ ਆਉਂਦੇ ਐਕਟਿਵਾ ਲਾਈਏ ਇਹਦੇ ਘਰ ਉੱਧਰ ਤੇ ਕਿਉਂਕਿ ਫਿਰ ਜਦੋਂ ਆਊਗੇ ਤੇ ਫਿਰ ਆਪਾਂ ਉਦੋਂ ਐਕਟਿਵਾ ਲੈ ਆਵਾਂਗੇ ਗੁਰਦੁਆਰਾ ਸਾਹਿਬ ਆਪਾਂ ਹੋਇਆ ਸੀ ਡੱਬਾ ਚੜਾਏ ਸੀਗੇ ਇੱਕ ਡੱਬਾ ਅਸੀਂ ਵੀ ਖਾ ਲਿਆ ਵਾ ਫਿਰ ਮੈਂ ਕਿਹਾ ਥੋੜੇ ਕਰਾਈਏ ਪਾਪਾ ਕਹਿੰਦੇ ਇੱਦਾਂ ਇੱਦਾਂ ਕਰਦਾ ਰਹਿੰਦਾ ਫਿਰ ਮੈਂ ਕਿਹਾ ਦਾੜੀ ਕਟਾ ਹੀ ਆਈਏ ਤੇ ਸੈਟਿੰਗ ਕਰਾ ਆਇਆ ਨਾ ਇੱਦਾਂ ਕਰਨਾ ਪੈਣਾ ਤੇ ਨਾ ਇੱਦਾਂ ਕਰਨਾ ਪੈਣਾ ਠੀਕ ਹੈ ਇੱਦਾਂ ਹੀ ਹੁਣ ਘੜੀ ਕੁਛ ਹੋਇਆ ਕਰਨਾ ਪੈਂਦਾ ਐਂ ਵਾਰ ਵਾਰ ਮੈਨੂੰ ਐਂ ਕਰਨਾ ਪੈਂਦਾ ਜੀ ਹੁਣ ਹੋ ਗਈ ਸੈਟਿੰਗ ਫੁੱਲ ਤੇ ਹੁਣ ਬੈਠੇ ਹਾਂ ਤੁਹਾਨੂੰ ਇੱਕ ਲੱਗਣਾ ਹੋਊ ਤਰ੍ਹਾਂ ਕੌਣ ਆ ਗਿਆ ਵੇਖ ਬਾਬੇ ਪਾਪਾ ਆ ਗਏ ਆ ਤੇ ਸਾਬੀ ਨੂੰ ਕਰਤਾ ਫੋਨ ਸਾਬੀ ਆਉਣ ਲੱਗਾ ਵਾ 10 ਮਿੰਟ ਦੇ ਵਿੱਚ ਉਹਨੇ ਆ ਜਾਣਾ ਠੀਕ ਹੈ ਤੇ ਪਾਪਾ ਨੂੰ ਆਪਾਂ ਬਾਹਰੋਂ ਬੁਲਾ ਲੈਣਾ ਵੀ ਹਾਂ ਵੀ ਐਕਟਿਵਾ ਨੂੰ ਮੈਂ ਕਿਹਾ ਕਿ ਅੰਦਰ ਹੀ ਲਾਇਆ ਪਾਪਾ ਅੰਦਰ ਰਿਹਾ ਦਿਖਾਉਂਦੇ ਆ ਇੱਧਰ ਲੈ ਇੱਧਰ ਲਾ ਲੈ ਇੱਧਰ ਲਾ ਲੈ ਇੱਥੇ ਚੜਾ ਦੇ ਬਸ ਇੱਥੇ ਲਾ ਦੇ ਹੈਂ ਮੈਂ ਅੰਦਰ ਜਾਂਦਾ ਯਾਰ ਬਾਅਦ ਕਰੋ ਹੁਣ ਉੱਠ ਕੇ ਆਓ ਇੱਕ ਵਾਰੀ ਆਓ ਸਹੀ ਇੱਕ ਵਾਰੀ ਆਜੋ ਇੱਕ ਵਾਰੀ ਆਜੋ ਆਜੋ ਰਾਜੂ ਨੇ ਗਾਲਾਂ ਖਾ ਕੇ ਕੀ ਗੱਲ ਕੀ ਹੋਈ ਤੁਹਾਨੂੰ ਕਿਹਾ ਯਾਰ ਕਈ ਵਾਰ ਫਾਇਦੇ ਦੀ ਗੱਲ ਹੁੰਦੀ ਤੁਹਾਨੂੰ ਕਿਹਾ ਫਾਇਦੇ ਵਾਲੀ ਗੱਲ ਹੁੰਦੀ ਗਈ ਠੀਕ ਹੈ ਟੈਂਕੀ ਟੈਂਕੀ ਫੁੱਲ ਕਰਾ ਦਿੱਤੀ ਤੁਹਾਨੂੰ ਨਾਲ ਹੀ ਆਪਾਂ ਕਲਿੱਪ ਬੰਨੀ ਨੀ ਜੇ ਨਾ ਕੰਮ ਸੈੱਟ ਹੋਇਆ ਠੀਕ ਕੀਤਾ
शुरू तो चंगी चीजा लिया दस बधाई बहुत बहुत बधाई चलाओ फिर माड़ी जी आके जाओ जाओ बह के जाना समान लिया कोई करता बाय सी यू बीबी बाय कर दे शॉपिंग करना साढ़े चार पांच लख दिया ही है जड़ा कहना ना दिया ही है डेढ़ लाख दिया बिक जानी है तीन लाख माला बेच पैना हो रहे तो बाकी दा किस्ते की एदा करदा तीन लाख ही पैना कर लेनी है भाई किस्ता ही कर लेनी है वा यार तू मनना नहीं हैगा जदों मेरा अकाउंट हैक होया ना मेरा भरा मुंह उठ गया मैं कहा यार नाले साबी दे फोन च वीडियो मैं पहले अपने फोन तो देखा मैं कहा मेरे हैगा कि नहीं मेरे भी गैप फिर मैंने उथे मेल आई कि हां भैया फलाना कोई काचा माजा या अकाउंट है इहदे नाल तुहाडा अकाउंट लिंक हो गया वा लख रुपया दे दूंगा मैं मेरा खाता वापस चाहिए बंदा नाल मैं पैसे नहीं लेने बिठा के इना कुटना चंडीगढ़ छेती चली साइबर क्राइम छेती चली ला किसी एस एस पी फोन करके फोन अकाउंट हैक हो गया अपना चल फिर लिया बाल्टी का सूरी भला एवं गरीब ने लत मार छड़ी बंद कर दे बड़ा वड्डा हो जाना फिर दरबार खोलो दरबार आज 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 दिवाली दी ग्राही करन दे है सारे बैठे दिवाली दी ग्राही करन किन्नी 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 ग्राही इकट्ठी हो गई भाई दिखायो लाली ने 10000 रुपया ओ चुप कर ओ चल
ਕਿੰਨੇ ਗੰਜੇ ਕਿੰਨੇ ਪੈਸੇ ਹੀਗੇ ਦੀਵਾਲੀ ਦੇ ਹਾਂ जेडे एन आर आई नवे गए चार लड़िया 10,000 बंबा ठीक है तीन छोट 1,000 बस आही अपना दाम चलो ठीक खाना पीना भी है खाना पीना चिकन चिकन तो होएगा दोनों कॉफी लगे ठीक है पींच की पींच जो नहीं जो नहीं पींच बचन मजीतो पींच पानी तू लेके जागीरे तक जो ठीक है मैं दूजा कोई तू एडा ना दूजा कर मैं तीजा ही गया वा तेनो तीजा ही गया वा दूजा नहीं मैं कोई भी गया आहो तेनो मैं शरबत ही गया वा चलो ठीक है जी ठीक है रुक जा ओवे ओवे ओए केड़ा ले उधर रे ओए आगे करे शॉपिंग करके आए रात वास्ते निकल गया कितना कुछ लिया आंदा ठीक है तो बाकी ब्लॉग बनावांगे सवेरे हुण आ वाला एडिट कर लिए फिर देखते हैं कि कितना रह गया बाकी सवेरे बना लेंगे नहीं तो मैं क्या दिखा के खाइए दस दिए ओ यार मेरा गिफ्ट आया दादी मैं मेरा नाम लिखा पापा दे ले ले खोल के देख लेने क्यों खोल के देख लेने मेरी कोई चीज है पूरे जोड़ी तेरी चीज ओ यार मेरे नाम दा की है मैं तुझ करी जन्ने यार मैंने दे दो मैं आपे खोलूंगा बंदे दी कोई पर्सनल चीज किसी ने भेजी होगी ओ यार जदों बाहर होगी कोई चीज आंदी वे इदा ही आंदी बोरे पूरे जी करत किथे आ यार मेरी कोई चीज ना मैं खोली जाओ की पता की मैं की पता की भेजा वा किसी ने वाह दस मैं खोलना प्राइवेसी ना उधर करो एड्रेस लिखा इधर थले करके खोलो यार बोरा ही पाड़ दो हां ऐ तो पाड़ दो बोरा नहीं गया बोरा काम आऊगा मैं देने रुक जाओ जी फीड मंगाया फीड मुकी है ओ यार मैं आपे खोल लेना तू ही एवं दस मैं लुका के रखा करो दस मेन प्रीति ने बनाया प्रीति ने भी भाजी एवं मनप्रीत एडा एडा गगनप्रीत सिंह लिखा ओ यार खोलो एवं की आया वा यार टाइम खराब किया मेरा इना हां वो तो फेस वॉश सीगा फेस वॉश सीगा हां जी ते व्लॉग करता फिर स्टार्ट ते हुणे पार्सल आया हैगा सुनात हो गए तैयार हो गए ते अज शायद जावांगे असीं पटाके लैण कोशिश करांगे कि अज पटाके ले आईए आपां कि पटाकियां दा व्लॉग बना दईए क्योंकि हुण बहुत ज्यादा कमेंट आउण लग पए आ कि हाँ भी तुसीं पटाकियां दा व्लॉग बना दो पटाकियां दा व्लॉग बना दो यार पटाकियां दा व्लॉग इदां वा कि सानूं बनाउणा नहीं आउणा पटाकियां दा व्लॉग बनाईए किदां ठीक है मैं वीर दे सारे व्लॉग वेखदा उदां दा ठीक है पर आपां उदां कीता ही नहीं जाणा ठीक है मैं कोशिश करांगे अज आपां पटाके जाणा पलटन बारे दुकानां लग गईआं वा जावांगे एक अद्धा व्लॉग बना के देखांगे जे तुसीं वधिया रिस्पोंस करोगे तो फिर अगे दे पार्ट बना दांगे ते आदत पई हुई हजे भी आया करन दी ते बस हुणे पार्सल आया भरा मैं तो डर गया मैं कहा पता नहीं किसे ने ना भेजता होवे पार्सल समझ सकदे ना किधरों किते कुतो आया होवे ना कि घर दे बिल्ला खोलांगे कि अगे दो वारी इदां हो गया दो वारी पार्सल किसे ने भेजिया सीगा किसे ने
ਤੇ ਪਹਿਲਾਂ ਇਹਨਾਂ ਨੇ ਖੋਲ ਲਿਆ ਉਹਦੇ ਵਿੱਚ ਬੜਾ ਕੁਝ ਲਿਖਿਆ ਸੀਗਾ ਕਿ ਆਵੇਂ ਇੱਦਾਂ ਇੱਦਾਂ ਖਾਣ ਪੀਣ ਦੀਆਂ ਚੀਜ਼ਾਂ ਵੀ ਸੀਗੀਆਂ ਔਰ ਮੈਂ ਕਿਹਾ ਕਿ ਛੇਤੀ ਛੇਤੀ ਖਾ ਲਵਾਂ ਪਰ ਪਾਪਾ ਨੂੰ ਪਹਿਲਾਂ ਪਤਾ ਲੱਗ ਗਿਆ ਸੀਗਾ ਕਿ ਹਾਂ ਵੀ ਪਾਰਸਲ ਨਹੀਂ ਹੈਗਾ ਉੱਦਾਂ ਤੰਗ ਕਰਨ ਦੇ ਸੀਗੇ ਸੋ ਪੱਖਾ ਵੀ ਸਾਫ਼ ਕਰਤਾ ਭਾਈ ਦੇਖ ਲਓ ਠੀਕ ਹੈ ਕਹਿੰਦੇ ਪੱਖਾ ਸਾਫ਼ ਕਰੋ ਯਾਰ ਕਮਰੇ ਦਾ ਪੱਖਾ ਕਰਤਾ ਸਾਫ਼ ਆਹ ਵੀ ਚੱਕ ਦੇਵਾਂਗੇ ਆਪਾਂ ਛੇਤੀ ਆ ਦੋ ਮਹੀਨੇ ਦੀ ਇੱਥੇ ਇਸੇ ਨੁੱਕਰ 'ਚ ਪਈ ਜਦੋਂ ਦੀ ਗੋਆ ਗਏ ਨਾ ਉਹ ਤੋਂ ਪਹਿਲਾਂ ਦੀ ਇਸੇ ਨੁੱਕਰ 'ਚ ਪਈ ਇਹਨੂੰ ਵੀ ਕਰਦੇ ਖਾਲੀ ਅਤੇ ਹੁਣ ਫਿਰ ਜਾਂਦੇ ਹਾਂ ਦੋ ਚਾਰ ਕੰਮ ਕਰਨੇ ਆ ਅਤੇ ਇੱਕ ਜਾ ਕੇ ਆਉਂਦੇ ਆਪਾਂ ਪਟਾਕੇ ਲੈ ਕੇ ਆਉਣੇ ਆ ਠੀਕ ਆ ਅਤੇ ਫਿਰ ਦੇਖਦੇ ਹਾਂ ਕੀ ਵਲੋਗ ਬਣਦਾ ਉਹਦਾ ਵੱਖਰਾ ਵਲੋਗ ਸ਼ੂਟ ਕਰ ਲਵਾਂਗੇ ਠੀਕ ਆ ਜਾਂ ਅਗਲੇ ਵਲੋਗ 'ਚ ਜਾਵਾਂਗੇ ਆਹ ਵਲੋਗ ਐਂਡ ਕਰ ਦਿੰਦੇ ਹਾਂ ਫਿਰ ਅਗਲੇ ਵਲੋਗ 'ਚ ਜਾਵਾਂਗੇ ਅਤੇ ਪਟਾਕੇ ਲੈ ਆਵਾਂਗੇ ਅਤੇ ਫਿਰ ਨਵਾਂ ਵਲੋਗ ਸ਼ੁਰੂ ਕਰ ਲਵਾਂਗੇ ਫਿਰ ਦੇਖਦੇ ਹਾਂ ਕਿੱਦਾਂ ਦਾ ਹੁੰਦਾ ਐਡਵੈਂਚਰ ਹੀ ਕਰਾਂਗੇ ਉੱਦਾਂ ਪਟਾਕਿਆਂ ਦਾ ਅਸੀਂ ਐਵੇਂ ਨਹੀਂ ਜੇ ਲੈ ਹੀ ਆਏ ਤਾਂ ਫਿਰ ਐਵੇਂ ਨਹੀਂ ਫੋਕਾ ਹੀ ਕੰਮ ਕਰ ਦੇਵਾਂਗੇ ਕਰਾਂਗੇ ਫਿਰ ਵਧੀਆ ਹੀ ਅਤੇ ਪਰ ਤੁਸੀਂ ਰਿਸਪੋਂਸ ਵਧੀਆ ਦਿਓਗੇ ਤਾਂ ਫਿਰ ਅਗਲੇ ਪਾਰਟ ਬਣਾ ਦਾਂਗੇ ਦੀਵਾਲੀ ਤੋਂ ਬਾਅਦ ਵੀ ਪਟਾਕਿਆਂ ਦਾ ਵਲੋਗ ਬਣਾਈ ਜਾਵਾਂਗੇ ਉੱਥੇ ਕਿਹੜਾ ਵਾ ਕਿ ਦੀਵਾਲੀ 'ਤੇ ਵੇਖਣਾ ਕਿਸੇ ਨੇ ਜਿਹਨੇ ਵੇਖਣਾ ਉਹਨੇ ਬਾਅਦ 'ਚ ਵੀ ਵੇਖ ਲੈਣਾ ਠੀਕ ਆ ਬਾਕੀ ਮਿਲਦੇ ਹੋ ਤੁਹਾਨੂੰ ਥੱਲੇ ਸਭੀ ਆ ਗਏ ਹਾਂ ਥੱਲੇ ਅਤੇ ਬੈਠਾ ਵਾ ਸਾਬੀ ਤਾਂ ਹਾਲ ਦੀ ਸਫਾਈ ਜੀ ਚੱਲਣ ਡੀ ਆ ਇਹ ਗੱਦੀ ਹੈਗੀ ਆ 350 ਰੁਪਏ ਦੀ ਇੱਕ ਗੱਦੀ ਸਾਫ਼ ਕਰਦੇ ਆ ਠੀਕ ਆ ਅਤੇ ਇਹ ਹੈਗੀਆਂ 20 ਗੱਦੀਆਂ ਬਾਹਰੋਂ ਵੀ ਸੰਦੇਸ਼ ਆਇਆ ਵਾ ਕਾਹਦਾ ਅੱਜ ਆਪ ਵੀ ਕਹਿਣ ਦੇ ਕਹਿੰਦੇ ਗੱਡੀ ਲੈ ਜਾਓ ਅਤੇ ਫੀਡ ਹੋਇਆ ਉਹ ਅੱਜ ਆਪ ਵੀ ਕਹਿਣ ਉੱਦਾਂ ਗੱਡੀ ਕਹਿੰਦੇ ਕਹਿੰਦੇ ਨਹੀਂ ਕੱਢਣੀ ਕੋਈ ਨਹੀਂ ਲੈ ਆਈ ਤੂੰ ਜਾ ਕੇ ਬਾਅਦ ਚੋਂ ਤੇ ਪੜਦੇ ਐਕਟੀਵਾ ਦੇ ਲੈ ਆਉਣੀ ਤੂੰ ਕਿਹੜਾ ਗੱਡੀ ਦੇ ਲਿਆਉਣੀ ਪੱਠੇ ਵੀ ਲੈ ਆਈ ਤੂੰ ਲੈ ਆਉਣੇ ਤੇਰਾ ਦੋ ਹੀ ਕੰਮ ਤੇਰੇ ਬਸ ਮੈਂ ਤੇ ਵਲੌਗ ਬਣਾਉਣਾ ਐਡਿਟ ਕਰਨਾ ਅਪਲੋਡ ਕਰਨਾ ਟਾਈਟਲ ਲਿਖਣਾ ਥੰਬਨੇਲ ਲਿਖਣਾ ਕਰਨਾ ਕੁਛ ਕਰਨਾ ਤੇਰਾ ਤੇ ਕੰਮ ਹੀ ਦੋ ਪੱਠੇ ਲਿਆਉਣੇ ਤੇ ਬਸ ਸੱਟਣੇ ਪਾਉਣੇ ਵੀ ਨਹੀਂ ਹੈਗੇ ਤੂੰ ਪਟਾਕਾ ਦੇ ਵਲੌਗ ਵਾਸਤੇ ਮਨੂ ਨੇ ਦੁਕਾਨ ਪਾਈ ਆ ਪਹਿਲਾਂ ਤੇ ਮਨੂ ਦੀ ਦੁਕਾਨ ਤੇ ਜਾ ਕੇ ਦੇਖ ਆਈਏ ਆਪਣੇ ਬੰਦੇ ਦਾ ਫਾਇਦਾ ਕਰੇ ਜੇ ਉਹਦੇ ਕੋਲ ਵੱਖਰੇ ਜੇ ਪਟਾਕੇ ਹੋਏ ਛੁਣ ਕਰ ਲਏ ਤੇ ਫਿਰ ਲੈ ਆਵਾਂਗੇ ਨਹੀਂ ਤਾਂ ਫਿਰ ਪਲਟਨ ਵਰਗ ਤੇ ਹੈਗੇ ਚੱਲ ਆ ਚੱਲੀਏ ਉਦੋਂ ਤੱਕ ਚਾਹ ਗਰਮ ਹੁੰਦੀ ਆਇਆ ਚੱਲ ਆ ਜਾ ਮਨੂ ਦੀ ਰੇੜੀ ਤੇ ਹੋ ਗਏ ਹਾਂ ਮਨੂ ਦੀ ਦੁਕਾਨ ਤੇ ਹੋ ਕੇ ਆਏ ਉਹਦੇ ਪਟਾਕੇ ਮਾੜੇ ਦੇਖ ਆਈਏ ਕਿੱਦਾਂ ਦੇ ਦੇਖ ਕੇ ਆਏ ਨੇ ਬਸ ਆਹ ਦੇਖ ਕੇ ਉਹਨੇ ਆਹ ਖਲਾਰਾ ਵਾ ਕਿੰਨਾ ਪਾਇਆ ਸਾਹਮਣੇ ਰੇੜੀ ਲਾਈ ਮੈਨੂੰ ਨੇ ਰੇੜੀ ਨੀ ਭਰਾਵਾ ਮੰਜੀ ਲਾਈ ਆ ਕਹਿੰਦਾ 20 ਲੱਖ ਦਾ ਪਟਾਕਾ ਲਿਆ ਇੰਨਾ ਕੁ ਪਟਾਕਾ ਤੇ ਮੈਂ ਉਦਾਂ ਲੈ ਆਉਣਾ ਸੀ ਜੇ ਦੀਵਾਲੀ ਮਨਾਉਣੀ ਹੁੰਦੀ ਤਾਂ ਇੰਨਾ ਕੁ ਉਦੋਂ ਦੇਖ ਕੇ ਦੀਵਾਲੀ ਵਾਲਾ ਦਿਨ ਹੋਣਾ ਇੰਨਾ ਕੁ ਪਟਾਕਾ ਤੁਹਾਡੇ ਕਿਤੇ ਮੈਨੂੰ ਬੁਲਾਈ ਜਾ ਰਹੇ ਨੇ ਓਏ ਇੱਧਰ ਆ ਇੱਧਰ ਲਵੀ ਹੈਗਾ ਇੰਨਾ ਪਟਾਕਿਆਂ ਦਾ ਓਨਰ ਆ ਸਾਰੇ ਪਟਾਕੇ ਇਸੇ ਬੰਦੇ ਦੇ ਆ ਜਿੰਦਾ ਰੋਡ ਦੇ ਉੱਤੇ ਲਾਏ ਮੈਨੂੰ ਕਿੰਨੇ ਦੇ ਲੈ ਗਏ ਆ ਪਟਾਕੇ ਸਾਰੇ ਪਟਾਕੇ ਚੂਜ਼ ਕਰਦੇ ਆ ਯਾਰ ਮੈਨੂੰ ਉਹ ਵਾਲੇ ਪਟਾਕੇ ਦੇ ਜਿਹੜੇ ਵੱਖਰੇ ਹੁੰਦੇ ਕੋਠਾ ਢਾਲਣਾ ਤੂੰ ਆਹ ਵਾਲੇ ਬੰਬ ਕਰ ਗੱਲ ਕਰਦਾ ਧੱਕਾਂ ਵਾਲਿਆਂ ਦੀ ਪਟਾਕੇ ਅਸੀਂ ਵੱਡੇ ਨਾਰ ਛੋਟੇ ਛੋਟ ਠੀਕ ਆ ਤੇ ਬਾਕੀ ਵਧੀਆ ਸੀਗਾ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ ਦੇਖਾਂਗੇ ਕਿ ਹਾਂ ਵੀ ਪਟਾਕੇ ਲੈ ਕੇ ਆਉਣੇ ਆ ਕਿ ਨਹੀਂ ਹਜੇ ਕੋਈ ਪਟਾਕਿਆਂ ਵਾਲਾ ਪਲਾਨ ਹੈਗਾ ਨਹੀਂ ਆ ਕਿਉਂਕਿ ਪਹਿਲਾਂ ਕੋਠੇ ਦੇ ਉੱਤੇ ਲਾਈਟਾਂ ਲਵਾਉਣੀਆਂ ਪੈਣੀਆਂ ਸਾਨੂੰ ਉਹ ਜਿਹੜੀਆਂ ਹੁੰਦੀਆਂ ਲਾਈਟ ਕਰਨ ਵਾਸਤੇ ਕਿਉਂਕਿ ਉੱਤੇ ਲਾਈਟ ਹੈ ਨਹੀਂ ਕੋਈ ਹਨੇਰਾ ਜ਼ਿਆਦਾ ਵਾ ਪਹਿਲਾਂ ਸਾਨੂੰ ਉੱਥੇ ਲਾਈਟਿੰਗ ਵਾਲਾ ਕੰਮ ਕਰਾਉਣਾ ਪੈਣਾ ਫਿਰ ਉਹ ਵੀ ਖਰਚਾ ਫਿਰ ਅਸੀਂ ਪਟਾਕੇ ਲੈ ਕੇ ਆਵਾਂਗੇ 10-15 ਹਜ਼ਾਰ ਦੇ ਉਹ ਵੀ ਖਰਚਾ ਮੁੜ ਕੇ ਉਹਨੂੰ ਚਲਾ ਕੇ ਸਾਬੀ ਦੇ ਕੋਈ ਲੱਤ ਬਾਂਹ ਟੁੱਟ ਗਈ ਕੋਈ ਪਟਾਕਾ ਇਹਦੇ ਵੱਲ ਮੈਂ ਸੁੱਟਤਾ ਇਹਦੀ ਬਾਂਹ ਪਾੜ ਗਈ ਮੂੰਹ ਸਿਰ ਅੱਖ ਨਿਕਲ ਗਈ ਉਹ ਵੱਖਰਾ ਖਰਚਾ ਭਾਈ ਮੈਂ ਕਰੀ ਮੈਂ ਛੁੱਟੀ ਦੇ ਅੱਜ ਠੀਕ ਹੈ ਉਹ ਵੱਖਰਾ ਖਰਚਾ ਕਿਉਂਕਿ ਵਲੌਗ ਬਣਾਉਣ ਲਈ ਕੁਛ ਡਿਫਰੈਂਟ ਤਾਂ ਕਰਨਾ ਪੈਣਾ ਉਹ ਵੱਖਰਾ ਖਰਚਾ ਆਪਾਂ ਅੱਧਾ ਭਾਦਾ ਕੋਠੇ ਤੋਂ ਡਿੱਗ ਜਾਵੇ ਲੱਤ ਉੱਦਾਂ ਟੁੱਟ ਜਾਵੇ ਇਹ ਵੱਖਰਾ ਖਰਚਾ ਸੋ ਇੰਨਾ ਕੁਛ ਕਰਨ ਤੋਂ ਬਾਅਦ ਵੀ ਵਲੌਗ ਨਾ ਚੱਲੇ ਤਾਂ ਫਿਰ ਨਹੀਂ ਨਾ ਕੋਈ ਫਾਇਦਾ ਤਾਂ ਕਰਕੇ ਅਸੀਂ ਪਟਾਕੇ ਵਾਲਾ ਹਜੇ ਸੋਚਣ ਡਏ ਆ ਕਿ ਕਿੱਦਾਂ ਕਰੀਏ ਕਿੱਦਾਂ ਕਰੀਏ ਜਿੰਨਾ ਤੂੰ ਕੁਛ ਦੱਸਦਾ ਨਾ ਇੱਦਾਂ ਤੇ ਚੱਲ ਜਾਣਾ ਕੁਛ ਨਾ ਕੋਈ ਕਰਨਗੇ
ਬਾਕੀ ਆਹ ਵਲੌਗ ਦੀ ਐਂਡਿੰਗ ਕਰਦੇ ਹਾਂ। ਬਾਬਾ ਜਿਹੜਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਦਿੱਤਾ ਆਪਣੇ ਦੂਸਰੇ ਚੈਨਲ ਦਾ ਗਗਨ ਲਾਲੀ ਮਿਊਜ਼ਿਕ, ਪਹਿਲਾਂ ਤੁਸੀਂ ਬੜਾ ਜ਼ਿਆਦਾ ਐਕਸਾਈਟਡ ਸੀ, ਪਿਆਰ ਦਿਖਾਉਣ ਡੇ ਸੀਗੇ, ਛੇਤੀ ਛੇਤੀ ਸਬਸਕ੍ਰਾਈਬ ਵੀ ਕੀਤਾ ਅਤੇ ਵਿਊ ਵੀ ਦਿੱਤਾ। ਹੁਣ ਉਹਦਾ 1000 ਮਿੰਟ 'ਤੇ ਆ ਕੇ ਕੰਮ ਅੜ ਗਿਆ ਵਾ। ਉਹਨੂੰ ਛੇਤੀ ਛੇਤੀ ਉਹ ਵਲੌਗ ਨੂੰ ਦੇਖੋ, ਜਿਹਨੇ ਦੇਖ ਲਿਆ ਉਹ ਦੁਬਾਰਾ ਉਹਨੂੰ ਦੇਖੋ ਕਿ ਉਹਦਾ ਵੋਚ ਟਾਈਮ ਪੂਰਾ ਹੋਵੇ, ਉਹਨੂੰ ਲੱਖ ਵਿਊ ਵੱਜ ਜਾਵੇ, ਕਿਉਂਕਿ ਉਹਨੂੰ 10,000 ਵਿਊ 15 ਹੋਰ ਵੱਜੂਗਾ ਅਤੇ ਉਹਦੇ ਮਿੰਟ ਪੂਰੇ ਹੋਣਗੇ। ਉਸ ਤੋਂ ਬਾਅਦ ਉੱਤੇ ਐਡ ਲੱਗੂਗੀ, ਉੱਤੇ ਫਿਰ ਵਿਊ ਵੱਜੂਗਾ ਅਤੇ ਉੱਤੇ $10 ਪੂਰੇ ਹੋਣਗੇ, ਫਿਰ ਐਡਸੈਂਸ ਦੀ ਲੈਟਰ ਆਉਣੀ। ਹੁਣ ਬੜਾ ਔਖਾ ਹੋ ਗਿਆ ਵਾ ਕੰਮ। ਸੋ ਛੇਤੀ ਛੇਤੀ ਜਾ ਕੇ ਡਿਸਕ੍ਰਿਪਸ਼ਨ 'ਤੇ ਦਿੱਤਾ ਲਿੰਕ ਦੇ ਉੱਤੇ ਜਿਹੜਾ ਆਪਾਂ ਚੈਨਲ ਦਿੱਤਾ ਵਾ ਗਗਨ ਲਾਲੀ ਮਿਊਜ਼ਿਕ, ਉਹਨੂੰ ਸਬਸਕ੍ਰਾਈਬ ਕਰੋ, ਉਹਦੇ ਉੱਤੇ ਜਿਹੜੀ ਵੀਡੀਓ ਪਾਈ ਉਹਨੂੰ ਵਾਚ ਕਰੋ, ਉਹਦਾ ਵਾਚ ਟਾਈਮ ਵਧਾਓ, ਸ਼ੇਅਰ ਕਰੋ ਉਸ ਵੀਡੀਓ ਨੂੰ, ਕਾਲੇ ਲਮ ਗਾਣਾ ਸੁਣੋ ਉਹਦੇ 'ਤੇ ਜਾ ਕੇ ਕਿ ਉਹਦਾ ਵਾਚ ਟਾਈਮ ਪੂਰਾ ਹੋਵੇ, ਐਡਸੈਂਸ ਦੀ ਐਡ ਆਵੇ ਅਤੇ ਫਿਰ ਉੱਤੇ $10 ਪੂਰੇ ਹੋਣ ਅਤੇ ਐਡਸੈਂਸ ਦੀ ਲੈਟਰ ਅਪਲਾਈ ਹੋਵੇ, ਫਿਰ ਕਿਤੇ ਜਾ ਕੇ ਕਾਲਾ ਇਲਮ ਪੈਣਾ ਵਾ। ਬਾਕੀ ਐਸ ਪੀ ਵੱਲ ਜਾਣਾ ਸੀ, ਉਹ ਕੈਂਸਲ ਹੋ ਗਿਆ, ਦਿਵਾਲੀ ਤੋਂ ਬਾਅਦ ਜਾਵਾਂਗੇ। ਸੋ ਆਹ ਵਲੌਗ ਦੀ ਕਰਦੇ ਆਪਾਂ ਇੱਥੇ ਐਂਡਿੰਗ। ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ ਤਾਂ ਦੋਨੋਂ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਓ, ਆਪਣੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਗਗਨ ਲਾਲੀ ਮਿਊਜ਼ਿਕ ਨੂੰ ਵੀ ਸਬਸਕ੍ਰਾਈਬ ਕਰੋ। ਅਗਲੇ ਵਲੌਗ 'ਚ ਮਿਲਦੇ ਹਾਂ ਤੁਹਾਨੂੰ ਦਿਵਾਲੀ ਦੇ ਵਲੌਗ ਨਾਲ, ਪਟਾਕੇ ਵਾਲਾ ਵੀ ਹੋ ਸਕਦਾ, ਕੁਛ ਵੀ ਹੋ ਸਕਦਾ ਯਾਰ, ਹਜੇ ਪਤਾ ਨਹੀਂ, ਹਜੇ ਤਾਂ ਰਾਜੂ ਅਤੇ ਦਾਦੀ ਮਾਂ ਨੂੰ ਵੀ ਗਿਫਟ ਦੇਣਾ, ਉਹ ਵੀ ਹੋ ਸਕਦਾ ਵਾ, ਪਰ ਅਗਲੇ ਵਲੌਗ ਤੱਕ ਵੇਟ ਕਰੋ, ਅਗਲਾ ਵਲੌਗ ਵੀ ਛੇਤੀ। ਬਾਏ ਬਾਏ, ਟੇਕ ਕੇਅਰ।